ਮੈਂ ਜਨਾਬੇ ਪ੍ਰਾਈਮ ਮਿਨਿਸਟਰ ਪਾਕਿਸਤਾਨ ਇਮਰਾਨ ਖਾਨ ਸਾਹਿਬ ਜੋ ਵਰਲਡ ਕੱਪ ਵਿਨਰ ਵੀ ਹੈ ਔਰ ਕ੍ਰਿਕਟ ਕੇ ਜ਼ਬਰਦਸਤ ਕਿਸਮ ਕੇ ਕੈਪਟਨ ਰਹੇ ਹੈਂ ਉਨਸੇ ਦਰਖਾਸਤ ਕਰਤਾ ਹੂੰ ਕਿ ਮੇਰੀ ਅਕੈਡਮੀ ਕੋ ਇਲੀਗਲੀ ਜੋ ਕਬਜ਼ਾ ਕਰ ਲਿਆ ਗਿਆ ਹੈ ਔਰ ਮੁਝੇ ਲੰਡਨ ਮੈਂ ਯੇ ਪਤਾ ਚਲਾ ਹੈ ਕਿ ਅਕੈਡਮੀ ਮੈਂ ਕੋਈ ਲੋਕ ਜਾਤੇ ਹੈ ਔਰ ਸਮਾਨ ਵੀ ਚੋਰੀ ਕਰ ਰਹੇ ਹੈ ਤੋ ਇਸ ਮਾਮਲੇ ਮੇਂ ਮੈਨੇ ਮੇਅਰ ਸਾਹਿਬ ਕੋ ਵੀ ਵੋ ਵੀਡੀਓ ਭੇਜੀ ਹੈ ਕਿ ਲੋਕ ਅੰਦਰ ਫਿਰ ਰਹੇ ਹੈ ਲਾਈਟਾਂ ਜਲੀ ਹੋਈ ਹੈ ਜਬਕਿ ਮੈਜਿਸਟ੍ਰੇਟ ਨੇ ਉਸਕੋ ਸੀਲ ਕੀਆ ਹੁਆ ਹੈ ਤਮਾਮ ਕਮਰੋਂ ਕੋ ਸੀਲ ਕੀਆ ਹੁਆ ਹੈ ਹਰ ਜਗ੍ਹਾ ਕੋ ਸੀਲ ਕੀਆ ਹੈ ਔਰ ਉਸਕੇ ਬਾਵਜੂਦ ਯੇ ਲੋਕ ਅੰਦਰ ਫਿਰ ਰਹੇ ਹੈ ਔਰ ਇਨਕੇ ਅਫਸਰੋਂ ਕੋ ਕੰਪਲੇਂਟ ਵੀ ਕੀ ਹੈ ਤੋ ਏਕ ਚੀਜ਼ ਤੋ ਮੈਂ ਯੇ ਕਹੂੰਗਾ ਕਿ ਮੈਂ ਇੰਗਲੈਂਡ ਮੈਂ ਹੂੰ ਅੰਡਰ ਇਲਾਜ ਹੂੰ ਟ੍ਰੀਟਮੈਂਟ ਹੋ ਰਿਹਾ ਮੇਰਾ ਹਾਰਟ ਕਾ ਔਰ ਦੂਸਰੀ ਮੈਡੀਕਲ ਟ੍ਰੀਟਮੈਂਟ ਹੈ ਉਸਮੇ ਮੈਂ ਯੇ ਇਮਰਾਨ ਖਾਨ ਕੇ ਨੋਟਿਸ ਮੈਂ ਲਾਣਾ ਚਾਹਤਾ ਹੂੰ ਕਿ ਇਨਕੋ ਸ਼ਰਮ ਆਨੀ ਚਾਹੀਏ ਕਿ ਏਕ ਆਦਮੀ ਅੰਡਰ ਟ੍ਰੀਟਮੈਂਟ ਹੈ ਔਰ ਉਸਕੇ ਬਾਅਦ ਜੋ ਅਕੈਡਮੀ ਹੈ ਜਿਸਕੋ ਇਹਨਾਂ ਨੇ ਸੀਲ ਕੀਆ ਹੈ ਉਹ ਮੁਝੇ 7-8-10 ਸਾਲ ਸੇ ਮਿਲੀ ਹੋਈ ਹੈ ਔਰ ਕਾਮਰਾਨ ਨਿਸ਼ਾਰੀ ਸਾਹਿਬ ਨੇ ਜੇ ਮੁਝੇ ਅਲੋਟ ਕੀ ਥੀ ਐਜ਼ ਏ ਚੇਅਰਮੈਨ ਅਕੇਲੇ ਨੇ ਨਹੀਂ ਇਨਕਾ ਜੋ ਬੋਰਡ ਬੈਠਤਾ ਹੈ ਗਵਰਨਿੰਗ ਬੋਰਡ ਸੀ ਡੀ ਏ ਕਾ ਵਹਾਂ ਪੇ ਅਲੋਟਮੈਂਟ ਤਮਾਮ ਹੋਈ ਹੈ ਔਰ ਇਹਨਾਂ ਨੇ ਬਿਲਡਿੰਗ ਬਣਾ ਕੇ ਦੀ ਹੈ ਮੈਨੇ ਸਾਰਾ ਸਮਾਨ ਜੋ ਤਕਰੀਬਨ 40-50 ਲੱਖ ਕੇ ਕਰੀਬ ਬਣਤਾ ਹੈ ਉਸਮੇ ਆਟੋ ਰੋਲਰਸ ਹੈ ਮੋਇੰਗ ਮਸ਼ੀਨ ਆਟੋ ਹੈ ਗਰਾਸ ਕਟਿੰਗ ਮਸ਼ੀਨ ਹੈ ਉਸਕੇ ਬਾਅਦ ਪਿਚ ਕਟਿੰਗ ਆਟੋ ਮਸ਼ੀਨ ਹੈ ਉਸਕੇ ਬਾਅਦ ਬੱਚੋਂ ਕੀ ਵੀਡੀਓ ਬਣਾਉਣ ਕੇ ਲੀ ਔਰ ਦੂਸਰੇ ਲੋਕ ਕੀ ਵੀਡੀਓ ਬਣਾਉਣ ਕੇ ਲੀ ਡੂਰਿੰਗ ਉਨਕਾ ਜੋ ਨੈਟ ਪ੍ਰੈਕਟਿਸ ਹੋਤੀ ਹੈ ਉਹ ਇਕੁਇਪਮੈਂਟ ਹੈ ਕੈਮਰੇ ਹੈ ਔਰ ਇਹ ਸਾਰੀ ਚੀਜ਼ਾਂ ਦੇਖੇ ਮੈਨੇ ਖੁਦ ਖਰੀਦੀ ਵੀ ਹੈ ਕੁਛ ਲੋਕੋ ਸੇ ਡੋਨੇਟ ਵੀ ਕਰਵਾਈ ਹੈ ਉਸਕੇ ਬਾਵਜੂਦ ਮੈਂ ਹਰ ਬੱਚੇ ਕੋ ਵਹਾਂ ਛੋਟੇ ਸੇ ਲੈ ਕੇ ਬੜੇ ਕੋ ਕੋਚਿੰਗ ਵੀ ਕਰਤਾ ਹੂੰ ਉਨਕੋ ਅਗਰ ਉਨਕੀ ਕੋਈ ਖਰਾਬੀ ਹੋ ਵੋ ਵੀ ਦੂਰ ਕਰਤਾ ਹੂੰ ਔਰ ਬਾਅਦ ਲੋਕ ਦੂਰ ਦਰਾਜ ਸੇ ਆਤੇ ਹੈ ਗਰੀਬ ਹੈ ਉਨਕੋ ਮੈਂ ਖਰਚਾ ਵੀ ਦੇਤਾ ਹੂੰ ਉਨਕੋ ਖਾਣਾ ਵਗੈਰਾ ਖਿਲਾਨਾ ਔਰ ਉਸਕੇ ਬਾਅਦ 50-60 ਹਜ਼ਾਰ ਰੁਪਇਆ ਮਹੀਨਾ ਮੈਂ ਜੇਬ ਸੇ ਖਰਚ ਕਰਤਾ ਹੂੰ ਮੈਨੇ ਚੇਅਰਮੈਨ ਸੀ ਡੀ ਏ ਕੋ ਯੇ ਵਾਜ਼ਿਆ ਕੀਆ ਹੁਆ ਥਾ ਕਿ ਇਟ ਵਿਲ ਬੀ ਰਨ ਸੋਲੀ ਬਾਈ ਸਰਫਰਾਨਵਾਜ਼ ਔਰ ਯੇ ਜੋ ਵਹਾਂ ਪੇ 3-phase ਮੀਟਰ ਹੈ ਯੇ ਵੀ ਮੈਨੇ ਆਪਣੀ ਜੇਬ ਸੇ ਲਗਵਾਇਆ ਹੈ ਅਪਰੂਵਲ ਆਫ ਦੀ ਸੀ ਡੀ ਏ ਔਰ ਉਸਕੇ ਬਾਅਦ ਜੇ ਗੈਸ ਯੇ ਦੂਸਰੀ ਚੀਜ਼ਾਂ ਸਾਰਾ ਯੇ ਮੈਂ ਇੰਤਜ਼ਾਮ ਕਰ ਰਹਾ ਹੂੰ ਔਰ ਉਸਕੇ ਬਾਅਦ ਦੇਖੇ ਕਿ ਏਕ ਦਿਨ ਕੋਈ ਲੋਕ ਜਾਤੀ ਹੈ 50-60 ਆਤੇ ਹੈ ਮੈਂ ਲੰਡਨ ਮੇਂ ਜ਼ੇਰੇ ਇਲਾਜ ਹੂੰ ਔਰ ਵਹਾਂ ਪੇ ਜੋ ਕਬਜ਼ਾ ਕਰ ਲੇਤੇ ਹੈ ਔਰ ਸੀਲ ਕਰਕੇ ਚਲੇ ਜਾਤੇ ਹੈ ਤੋ ਯੇ ਮੈਂ ਪ੍ਰਾਈਮ ਮਿਨਿਸਟਰ ਸਾਹਿਬ ਕੋ ਰਿਕੁਐਸਟ ਕਰਤਾ ਹੂੰ ਕਿ ਮੈਂ ਕ੍ਰਿਕਟਰ ਹੂੰ ਔਰ ਮੈਂ ਐਜ਼ ਏ ਸੀਨੀਅਰ ਕੋਚ ਹੂੰ ਔਰ ਮੈਂ ਜੋ ਪਰਸਨਲੀ ਯੇ ਲੋਕ ਕੋ ਕੋਚ ਕਰ ਰਹਾ ਹੂੰ ਯੇ ਨਹਾਇਤ ਸ਼ਰਮਨਾਕ ਬਾਤ ਹੈ ਉਸਕੇ ਬਾਅਦ ਮੁਝੇ ਅਰਾਊਂਡ ਦੀ ਵਰਲਡ ਯੇ ਖਬਰਾਂ ਜੋ ਛਪੀ ਹੈ ਲੋਕ ਕੀ ਫੋਨ ਕਾਲਸ ਆਈ ਹੈ ਔਰ ਉਹਨਾਂ ਨੇ ਬੜਾ ਕੰਡੈਮ ਕੀਆ ਔਰ ਉਹਨਾਂ ਨੇ ਕਿਹਾ ਕਿ ਜਿਸ ਮੁਲਕ ਦਾ ਪ੍ਰਾਈਮ ਮਿਨਿਸਟਰ ਸਰਫਰਾਜ਼ ਨਵਾਜ਼ ਆਪ ਸਾਹਿਬ ਆਪਕਾ ਸ਼ਗਿਰਦ ਹੋ ਇਮਰਾਨ ਖਾਨ ਔਰ ਆਪਕੋ ਉਸਤਾਦ ਮਾਨੇ ਤੋ ਵੋ ਆਪਕੇ ਸਾਥ ਇਸ ਤਰ੍ਹਾਂ ਜ਼ਿਆਦਤੀ ਹੋ ਰਹੀ ਹੈ ਔਰ ਮੈਂ ਯੇ ਕਹੂੰਗਾ ਇਮਰਾਨ ਖਾਨ ਸਾਹਿਬ ਮੇਰੀ ਬਾਤ ਯੇ ਜ਼ਰਾ ਗੌਰ ਕਰੇ ਯਾ ਤੋ ਆਪਕੀ ਪੀ ਟੀ ਆਈ ਕੋ ਯੇ ਜੋ ਨੂਨ ਲੀਗ ਬਦਨਾਮ ਕਰਨਾ ਚਾਹਤੀ ਹੈ ਕਿਉਂਕਿ ਜੋ ਮੇਅਰ ਸਾਹਿਬ ਹੈ ਵੋ ਨੂਨ ਲੀਗ ਕੇ ਹੈ ਤੋ ਵਰਨਾ ਤੋ ਏਕ ਸਾਲ ਹੋ ਗਿਆ ਥਾ ਨੂਨ ਲੀਗ ਕੇ ਮੇਅਰ ਕੋ ਆਏ 3 ਸਾਲ ਹੋ ਗਏ ਤੋ ਅਬ ਯੇ ਹਰਕਤੇ ਕਿਉਂ ਹੋ ਰਹੀ ਹੈ ਇਸਕੇ ਉੱਪਰ ਜ਼ਰਾ ਗੌਰ ਕਰੇ ਔਰ ਸੀਰੀਅਸ ਐਕਸ਼ਨ ਲੇ ਔਰ ਸਜ਼ਾ ਦੇ ਜਿਨ੍ਹਾਂ ਨੇ ਯੇ ਗਲਤ ਕਾਮ ਕੀਆ ਹੈ।